ਲੇਟੈਸਟ ਨਿਊਜ਼ ਸਭ ਤੋਂ ਪਹਿਲਾਂ ਆਪਣੇ ਫੋਨ ਤੇ ਵੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ। ਪੰਜਾਬ ਦੀਆਂ 7 ਸੰਘਰਸ਼ਸ਼ੀਲ ਕਿਸਾਨ ਜਥੇਬੰਦੀਆਂ ਦੇ ਸੱਦੇ ਤੇ ਫਰੀਦਕੋਟ ਜ਼ਿਲ੍ਹੇ ਦੇ ਹਲਕਾ ਕੋਟਕਪੂਰਾ ਦੀ ਮੋਗਾ ਬਠਿੰਡਾ 3 ਕੋਣੀ ਤੇ ਚੱਕਾ ਜਾਮ 12 ਵਜੇ ਤੋਂ 2 ਵਜੇ ਤੱਕ ਕਰਕੇ ਸੜਕੀ ਆਵਾਜਾਈ ਜਾਮ ਕੀਤੀ ਗਈ ਅਤੇ ਸਰਕਾਰ ਪ੍ਰਤੀ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਦੌਰਾਨ ਸਰਕਾਰ ਵੱਲੋਂ ਚੋਣਾਂ ਸਮੇਂ ਕੀਤੇ ਵਾਅਦਿਆਂ ਨੂੰ ਦੁਹਰਾਉਂਦਿਆਂ ਵੱਖ ਵੱਖ ਕਿਸਾਨ ਆਗੂਆਂ ਨੇ ਵਾਅਦਿਆਂ ਦੀ ਪੰਡ ਲੈ ਕੇ ਰਾਜ ਸੱਤਾ ਤੇ ਆਈ ਕੈਪਟਨ ਸਰਕਾਰ ਕਿਸਾਨਾਂ ਸਮੇਤ ਲੋਕਾਂ ਦੇ ਮਸਲੇ ਹੱਲ ਕਰਨ ਦੀ ਬਜਾਏ ਖਜ਼ਾਨਾ ਖਾਲੀ ਹੋਣ ਦਾ ਰੋਣਾ ਰੋਂਦਿਆਂ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੀ ਹੈ। ਉਹਨਾਂ ਕਿਹਾ ਕਿ ਰਾਜ ਵਿੱਚ ਕਰਜ਼ਿਆਂ ਕਾਰਨ ਕਿਸਾਨ ਹਰ ਰੋਜ਼ ਖੁਦਕੁਸ਼ੀਆਂ ਕਰ ਰਹੇ ਨੇ ਅਤੇ ਜਵਾਨੀ ਨਸ਼ਿਆਂ ਵਿੱਚ ਡੋਬ ਦਿੱਤੀ ਗਈ ਹੈ। ਆਗੂਆਂ ਨੇ ਕਿਸਾਨਾਂ, ਮਜ਼ਦੂਰਾਂ, ਨੌਜਵਾਨਾਂ ਨੂੰ ਖੁਦਕੁਸ਼ੀਆਂ ਦਾ ਰਾਹ ਛੱਡ ਕੇ ਜਥੇਬੰਦੀਆਂ ਨਾਲ ਜੁੜਨ ਅਤੇ ਸੰਘਰਸ਼ ਦੇ ਰਾਹ ਪੈਣ ਦਾ ਸੱਦਾ ਦਿੱਤਾ। ਇਸ ਮੌਕੇ ਕਿਸਾਨ ਜਥੇਬੰਦੀਆਂ ਦੇ ਆਗੂ ਲਾਲ ਸਿੰਘ ਗੋਲਵਾਲਾ ਅਤੇ ਕਿਸਾਨ ਦੀ ਪਰਿਵਾਰ ਮੈਂਬਰ ਮਨਜੀਤ ਕੌਰ ਨੇ ਕਿਹਾ ਕਿ ਸਰਕਾਰੀ ਨੀਤੀਆਂ ਕਾਰਨ ਕਿਸਾਨਾਂ ਸਿਰ ਚੜ ਰਹੇ ਹਰ ਤਰ੍ਹਾਂ ਦੇ ਕਰਜ਼ੇ ਮੁਆਫ਼ ਕੀਤੇ ਜਾਣ। ਕਿਸਾਨਾਂ ਸਿਰ ਕਰਜ਼ੇ ਚੜ੍ਹਨੋਂ ਰੋਕਣ ਅਤੇ ਖੁਦਕੁਸ਼ੀਆਂ ਰਸਤੇ ਪੈਣ ਤੋਂ ਰੋਕਣ ਲਈ ਸਵਾਮੀਨਾਥਨ ਰਿਪੋਰਟ ਮੁਤਾਬਕ ਖੇਤੀ ਜਿਣਸਾਂ ਦੇ ਲਾਹੇਵੰਦ ਪਾ ਦਿੱਤੇ ਜਾਣ। ਬੈਂਕਾਂ ਦੇ ਆੜ੍ਹਤੀਆਂ ਨੂੰ ਦਿੱਤੇ ਹਸਤਾਖਰਾਂ ਅਤੇ ਅੰਗੂਠਿਆਂ ਵਾਲੇ ਖਾਲੀ ਚੈੱਕ, ਪਰਨੋਟ ਅਤੇ ਅਸਟਾਮ ਵਾਪਸ ਦਵਾਏ ਜਾਣ। ਘਟੀਆ ਬੀਜਾਂ ਅਤੇ ਦਵਾਈਆਂ ਅਤੇ ਖਾਦਾਂ ਤੋਂ ਇਲਾਵਾ ਬਿਜਲੀ ਦੇ ਮਾੜੇ ਪ੍ਰਬੰਧਾਂ ਜਾਂ ਕੁਦਰਤੀ ਆਫ਼ਤਾਂ ਦੁਆਰਾ ਖਰਾਬ ਹੁੰਦੀਆਂ ਫਸਲਾਂ ਦਾ ਮੁਆਵਜ਼ਾ ਔਸਤ ਝਾੜ ਦੇ ਪੂਰੇ ਮੁੱਲ ਬਰਾਬਰ ਦਿੱਤਾ ਜਾਵੇ ਅਤੇ ਮੰਗ ਕੀਤੀ ਕਿ ਕਰਜ਼ਿਆਂ ਅਤੇ ਆਰਥਿਕ ਤੰਗੀਆਂ ਤੋਂ ਤੰਗ ਆ ਕੇ ਖੁਦਕੁਸ਼ੀਆਂ ਕਰ ਗਏ ਕਿਸਾਨਾਂ ਦੇ ਵਾਰਸਾਂ ਨੂੰ 10-10 ਲੱਖ ਰੁਪਏ ਅਤੇ ਇੱਕ ਸਰਕਾਰੀ ਨੌਕਰੀ ਦਿੱਤੀ ਜਾਵੇ। ਦੇਖੋ ਜੀ, ਸ਼ੁਰੂ ਤੋਂ ਹੀ ਸਾਡੀਆਂ 7 ਕਿਸਾਨ ਜਥੇਬੰਦੀਆਂ ਕਿਸਾਨੀ ਕਰਜ਼ਿਆਂ ਨੂੰ ਲੈ ਕੇ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਮੁਤਾਬਕ ਜਿਣਸਾਂ ਦੇ ਲਾਹੇਵੰਦ ਭਾਅ ਲੈਣ ਲਈ ਅਤੇ ਹੋਰ ਮੰਗਾਂ ਨੂੰ ਲੈ ਕੇ ਮੰਗ ਕਰਦੀ ਆ ਰਹੀ ਹੈ ਵੀ ਇਹ ਕਿਸਾਨੀ ਨੂੰ ਜੇ ਖੁਦਕੁਸ਼ੀਆਂ ਤੋਂ ਬਚਾਉਣਾ, ਇੱਕ ਵਾਰੀ ਜੇ ਕਾਰਪੋਰੇਟ ਘਰਾਣਿਆਂ ਦੇ ਕਰਜ਼ੇ ਮਾਫ਼ ਹੋ ਸਕਦੇ ਤਾਂ ਕਿਸਾਨੀ ਦੇ ਕਰਜ਼ੇ ਵੀ ਜਿਹੜੇ ਨਿਗੂਣੇ ਜੀ ਉਹ ਮਾਫ਼ ਹੋਣੇ ਚਾਹੀਦੇ ਆ। ਨੰਬਰ 2, ਅੱਗੇ ਤੋਂ ਕਰਜ਼ੇ ਨਾ ਚੜ੍ਹਨ। ਇਸ ਲਈ ਮਤਲਬ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਮੁਤਾਬਕ ਜਿਣਸਾਂ ਦੇ ਲਾਹੇਵੰਦ ਕਿਸਾਨ ਨੂੰ ਪਾ ਦਿਓ ਤਾਂ ਕਿ ਉਹਨਾਂ ਸਿਰ ਕਰਜ਼ੇ ਨਾ ਚੜ੍ਹਨ ਅਤੇ ਉਹ ਖੁਦਕੁਸ਼ੀਆਂ ਦੇ ਰਾਹ ਨਾ ਪੈਣ। ਸਰਕਾਰ ਨੇ ਇਹਨਾਂ ਹੀ ਮੰਗਾਂ ਨੂੰ ਲੈ ਕੇ ਲੋਕਾਂ ਨੂੰ ਗੁੰਮਰਾਹ ਕਰਦਿਆਂ ਹੋਇਆਂ, ਝੂਠੇ ਵਾਅਦੇ ਕਰਦਿਆਂ ਹੋਇਆਂ ਚੋਣਾਂ ਲੜੀਆਂ ਸੱਤਾ 'ਤੇ ਆ ਕੇ। ਉਹੀ ਸਰਕਾਰ ਆ ਜਿਹੜੀ ਅੱਜ ਉਹ ਕਿਸਾਨੀ ਕਰਜ਼ੇ ਮੁਆਫ਼ ਕਰਨ ਤੋਂ ਹੀ ਭੱਜ ਰਹੀ ਹੈ ਅਤੇ ਜਿਹੜੀ ਮੋਦੀ ਸਰਕਾਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕਰਨ ਦੀਆਂ ਗੱਲਾਂ ਕਰਕੇ ਸੱਤਾ 'ਤੇ ਆਈ ਸੀ, ਉਹ ਸੈਂਟਰ ਦੇ ਵਿੱਚ ਸੁਪਰੀਮ ਕੋਰਟ 'ਚ ਹਲਫੀਆ ਬਿਆਨ ਦੇ ਕੇ ਕਿ ਇਹ ਰਿਪੋਰਟ ਲਾਗੂ ਨਹੀਂ ਹੋ ਸਕਦੀ, ਉਹ ਸਾਫ਼ ਮੁੱਕਰ ਚੁੱਕੀ ਹੈ। ਇਸ ਕਰਕੇ ਇੰਡੀਆ ਦੇ ਵਿੱਚ ਜਾਂ ਮਤਲਬ ਪੰਜਾਬ ਦੇ ਵਿੱਚ ਜੋ ਵੀ ਕਿਸਾਨ ਜਥੇਬੰਦੀਆਂ ਲੜ ਰਹੀਆਂ ਉਹਨਾਂ ਲਈ ਇਸ ਤੋਂ ਸਿਵਾਏ ਸੰਘਰਸ਼ ਤੋਂ ਕੋਈ ਚਾਰਾ ਨਹੀਂ ਹੈ। ਇਹੀ ਕਾਰਨ ਹੈ ਕਿ ਉਹ ਪੜਾਅ ਦਰ ਪੜਾਅ ਉਹ ਸੜਕਾਂ 'ਤੇ ਆਉਣ ਲਈ ਉਹਨਾਂ ਨੂੰ ਮਜਬੂਰ ਕੀਤਾ ਗਿਆ ਹੈਗਾ। ਅੱਜ ਇਹ ਪ੍ਰੋਟੈਸਟ ਕਿੱਥੇ ਕਿੱਥੇ ਕੀਤਾ ਜਾ ਰਿਹਾ? ਅੱਜ ਜੀ ਸਾਰੇ ਪੰਜਾਬ ਦੇ ਵਿੱਚ 7 ਕਿਸਾਨ ਜਥੇਬੰਦੀਆਂ ਨੇ ਇਕੱਠੇ ਹੋ ਕੇ ਪੰਜਾਬ ਸਰਕਾਰ ਦੇ ਭੱਜਣ ਕਾਰਨ ਵਾਅਦਿਆਂ ਤੋਂ ਉਹਨਾਂ ਨੂੰ ਯਾਦ ਕਰਾਉਣ ਲਈ ਅਤੇ ਮੁਆਫ਼ ਕਰਾਉਣ ਲਈ ਉਹ ਅੱਜ ਪੰਜਾਬ ਦੇ ਵਿੱਚ ਹਰ ਜ਼ਿਲ੍ਹੇ ਦੇ ਵਿੱਚ ਆਪਣੇ ਆਪਣੇ ਫੈਸਲੇ ਮੁਤਾਬਕ ਜਿਹੜੇ ਹੈ ਉਹ ਅੱਜ ਜਾਮ 2 ਘੰਟੇ ਦਾ 12-2 ਵਜੇ ਤੱਕ ਲੱਗ ਰਿਹਾ ਹੈ। ਇਸ ਤੋਂ ਅਗਲਾ ਸਟੈਪ ਤੁਹਾਡਾ ਕੀ ਹੋਊਗਾ? ਸਾਡਾ ਜੀ ਅਗਲਾ ਸਟੈਪ ਹੈ 7 ਕਿਸਾਨ ਜਥੇਬੰਦੀਆਂ ਜਿਹੜੀਆਂ ਉਹ ਇਸ ਤੋਂ ਬਾਅਦ ਮੀਟਿੰਗ ਸੱਦਣਗੀਆਂ ਅਤੇ ਮਾਰਚ ਦੇ ਵਿੱਚ ਕੀ ਵੱਡਾ ਐਕਸ਼ਨ ਦੇਣਾ ਉਹਦੇ ਲਈ ਜੋ ਉਹਨਾਂ ਦਾ ਫੈਸਲਾ ਆਏਗਾ, ਜੋ ਉਹ ਫੈਸਲਾ ਕਰਨਗੀਆਂ, ਉਸ ਪ੍ਰੋਗਰਾਮ ਨੂੰ ਅਸੀਂ ਉਸੇ ਤਰ੍ਹਾਂ
ਥੱਲੇ ਜਥੇਬੰਦੀਆਂ ਲਾਗੂ ਕਰਾਂ। ਇਹ ਬਿਲਕੁਲ ਜੀ ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ ਕਾਰਪੋਰੇਟ ਘਰਾਣਿਆਂ ਦੇ ਪੱਖ 'ਚ, ਜਾਂ ਮਤਲਬ ਸਿਰਫ ਤੇ ਸਿਰਫ ਜਿਹੜੀਆਂ 19 ਦੀਆਂ ਚੋਣਾਂ ਆ ਰਹੀਆਂ ਉਹਨੂੰ ਮੁੱਖ ਰੱਖ ਕੇ ਮਤਲਬ ਜਿਹੜਾ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ। ਪਰ ਕਿਸਾਨਾਂ ਲਈ, ਮਜ਼ਦੂਰਾਂ ਲਈ ਜਾਂ ਲੋਕਾਂ ਲਈ ਕੋਈ ਵੀ ਲਾਹੇਬੰਦ ਜਿਹੜਾ ਇਹ ਬਜਟ ਨਹੀਂ ਹੈ। ਅਸੀਂ ਜੀ ਇਸ ਕਰਕੇ ਲਾ ਰਹੇ ਹਾਂ ਧਰਨਿਆਂ 'ਤੇ ਆ ਕੇ ਵੀ ਸਾਡੇ ਨਾਲ ਜੋ ਵੀ ਕੈਪਟਨ ਸਰਕਾਰ ਨੇ ਵਾਅਦੇ ਕਰੇ ਸੀ ਉਹ ਵਾਅਦਿਆਂ ਤੋਂ ਭੱਜ ਚੁੱਕੀ ਹੈ। ਜਿਵੇਂ ਕਿ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ 'ਤੇ ਹੱਥ ਧਰ ਕੇ ਕਿਹਾ ਸੀ ਵੀ ਅਸੀਂ ਕਿਸਾਨਾਂ ਦੇ ਕਰਜ਼ੇ ਮਾਫ਼ ਕਰਾਂਗੇ, ਜਿਵੇਂ ਬੱਚਿਆਂ ਨੂੰ ਭੱਤਾ ਰੁਜ਼ਗਾਰ ਦੇਵਾਂਗੇ, ਜਾਂ ਬੱਚਿਆਂ ਦੇ ਘਰ ਘਰ ਨੌਕਰੀਆਂ ਵੀ ਜਿਹੜੇ ਪੜ੍ਹੇ ਆ ਘਰ ਘਰ ਨੌਕਰੀਆਂ ਦੇਵਾਂਗੇ, ਜੋ ਕਿ ਉਹਨਾਂ ਨੇ ਸਾਰੇ ਵੀ ਵਾਅਦੇ ਸਾਡੇ ਵਾਅਦਿਆਂ 'ਤੇ ਇੱਕ ਹਿਸਾਬ ਨਾਲ ਪਾਣੀ ਫੇਰ ਦਿੱਤਾ। ਪਾਣੀ ਫੇਰਨਾ ਮਤਲਬ ਇਹੀ ਹੁੰਦਾ ਕਿ ਅਸੀਂ ਆਸਾਂ ਲਾਈ ਬੈਠੇ ਸੀ ਵੀ ਜਿਵੇਂ ਪਹਿਲਾਂ ਬਾਦਲ ਤੋਂ ਹੀ ਬੜੇ ਦੁਖੀ ਸੀ ਅਸੀਂ ਤਾਂ, ਉਦੋਂ ਉਸ ਨੂੰ ਛੱਡ ਕੇ ਇਸ ਦਾ ਲੜ ਫੜਨ ਦੀ ਲੋਕਾਂ ਨੇ ਕੋਸ਼ਿਸ਼ ਕੀਤੀ ਵੀ ਚਲੋ ਇਹ ਕੋਈ ਬਾਰ ਲਾਉਣਗੇ, ਤਾਂ ਇਹਨਾਂ ਨੇ ਵੀ ਅੱਜ ਵੇਖੋ ਸਾਨੂੰ ਤਾਂ ਸੜਕਾਂ 'ਤੇ ਹੀ ਰੋਲਤਾ ਜੀ। ਧਰਨਾ ਇਸ ਪ੍ਰਕਾਰ ਲੱਗਿਆ ਵੀ ਅਸੀਂ ਜਿਹੜੇ ਕਰਜ਼ੇ ਦੀ ਮੰਗ ਆ ਇਹ ਅਸੀਂ ਜ਼ਰੂਰ ਜਿਵੇਂ ਰੱਖੀ ਹੈ ਅਤੇ ਮਨਵਾ ਕੇ ਛੱਡਾਂਗੇ ਅਤੇ ਕਰਜ਼ਾ ਮਾਫ਼ ਕਰਾ ਕੇ ਛੱਡਾਂਗੇ। ਅਤੇ ਬਸ ਸਰ ਦੇਖੀ ਜਾਂਦੇ ਹੋ ਜੀ ਤੁਸੀਂ ਕੀ ਹੋ ਰਿਹਾ ਹੈ, ਕਿਸਾਨ ਤਾਂ ਰੋਜ਼ ਹੀ ਖੁਦਕੁਸ਼ੀਆਂ ਕਰਦੇ ਆ, ਜਿਵੇਂ ਕਿ ਮੰਨੋ ਲਿਸਟ ਵਿੱਚ ਆਪਾਂ ਤਾਂ ਇੰਨਾ ਨਹੀਂ ਜਾਣਦੇ, ਜਿਹੜੇ ਅਖਬਾਰ ਪੜ੍ਹਦੇ ਉਹਨੂੰ ਤਾਂ ਪਤਾ ਹੀ ਹੋਊਗਾ ਵੀ ਕਿੰਨਾ ਕੀ ਹੋ ਰਿਹਾ ਹੈ। ਕਿਸਾਨਾਂ ਨਾਲ ਦਰਅਸਲ ਧੱਕਾ ਹੀ ਧੱਕਾ, ਕਿਤੇ ਵੀ ਕਿਸਾਨ ਦੀ ਸੁਣਵਾਈ ਨਹੀਂ ਹੋ ਰਹੀ। ਫਰੀਦਕੋਟ ਤੋਂ ਜਗਤਾਰ ਦੋਸਾਂਝ, ATV ਨਿਊਜ਼। ਲੇਟੈਸਟ ਨਿਊਜ਼ ਸਭ ਤੋਂ ਪਹਿਲਾਂ ਆਪਣੇ ਫੋਨ 'ਤੇ ਵੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈੱਲ ਆਈਕਨ ਜ਼ਰੂਰ ਦਬਾਓ।